ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦਾ? ਮੇਰਾ ਨਾਮ ਹੈ ਸ਼ਰਨ ਅਤੇ ਤੁਹਾਡਾ ਮੈਂ ਵੈਲਕਮ ਕਰਦੀ ਹਾਂ ਆਪਣੇ ਚੈਨਲ ਦੇ ਉੱਤੇ, ਜਿਹਦਾ ਨਾਮ ਹੈ ਇਟਸ ਮੀ ਸ਼ਰਨ। ਹੋਪ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅਤੇ ਅੱਜ ਹੈਗਾ ਆ ਇੱਕ ਹੋਰ ਦਿਨ ਮੇਰੀ ਜ਼ਿੰਦਗੀ ਦਾ ਜੋ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਅਤੇ ਮੋਰਨਿੰਗ ਦੇ ਹੋਏ ਆ 4:15 ਅਤੇ ਮੈਂ 3 ਵਜੇ ਸੁੱਤੀ ਉੱਠੀ ਸੀਗੀ। ਉਸ ਤੋਂ ਬਾਅਦ ਮੈਂ ਰੈਡੀ ਹੋਈ, ਆਪਣਾ ਬ੍ਰੇਕਫਾਸਟ ਕੀਤਾ, ਮਿੰਨੀ ਬ੍ਰੇਕਫਾਸਟ। उस तो बाद हुण मैं रेडी हाँ क्योंकि मैं क्लाइंट्स नू रेडी करन जाना है, मेकअप करन जाना है। तो तुहानू अपनी इस जर्नी दे नाल रखूंगी। तो उस तो बाद देखते हैं कि असी सारे दिन दे विच की करते हैं। हुण जिहड़ा हैगा पूरे 4:15 होए आ, तो मैं क्लाइंट नू जिहड़ा टाइम हैगा 5 बजे का दिता हैगा आ, तो जो कि मैं बिल्कुल परफेक्ट टाइम पर हाँ। मैनू जाण नू उत्थे 1.25 घंटा लग जाना आ जिथे मैं जाना है डेस्टिनेशन पर। तो हुण मैं एकदम फ्रैश हाँ, हैप्पी हाँ। तो बाकी देखते आप सारे दिन दे विच की करते हैं। ओके जी, चलो हुण चलते हैं। ओके जी, तो हुण टाइम हो गया आ 8:30 का। तो मैं अपने क्लाइंट सीगे दो, उन्होंने रेडी करके तो हुण मैं वापस जा रही हाँ। मैं ब्रेकफास्ट भी अजे करना, मिनी जहा ब्रेकफास्ट मैं घरों करके आई सी, बट वो तो हूँ तक गया। उन्होंने भी मैंने चाह पिलाती सी, सो थैंक यू सो मच दीदी जे तुसी ये ब्लॉग देख रहे हैं। तो उस तो बाद हूँ मैं तुहाडे नाल थोड़ा जिहा शेयर कर दिया कि अज का दिन मैं की कर रहा हूँ। सब तो पहला तो हूँ मैं रस्ते दे विच किते रुकूंगी, पर मेरा इत्थे रुकन नूं जी नहीं कर रहा। मैं सोच रही हूँ भी थोड़ा जिहा अपनी साइड नूं चली जावां, तो उस मतलब कि 1/2 घंटा का ड्राइव करके उस तो बाद ही किते रुका, फिर अपना ब्रेकफास्ट वगैरह करा, कॉफ़ी लै लूँगी उत्थों, कॉफ़ी कपूचिनो जो भी हुंदा आ, ते ओ लै के उस तो बाद मैं मेरे माइंड दे विच हैगा कि मैं महताब ले कुछ लैणा आ, उहदे लई कोई ड्रैस वगैरह देखनी आ। मैं कल सोच रही सी पर मैं तो कल जा नहीं होया। ते उस तो बाद जिहड़ा अज दा प्लैन खास प्लैन हैगा कि अज हैगा नगर कीर्तन इत्थे, ते उत्थे मैं जाणा आ। जद जो कि मैं पहला सोचा सीगा कि नहीं जाणा, पहला मेरी तैयारी सीगी कल तक शामी मैं सूट देखण लगी अपने, मैं कोई सूट नहीं हैगा मेरे कोल, ये नहीं कि नहीं हैगे पर पौने वाला कोई नहीं हैगा। लाइक जिदा सारियां कुड़ियां दा हुंदा, मेरा भी उही आ कि हर एक जगह ले जाने लई एकदम नवा सूट चाहिए। जबकि मेरे कई सूट इदा के पे, मैं लगता 7-8 सूट इदा के होने जो आने लग पे आ, पर हुण उहना ट्रेंड नहीं रहा है क्योंकि 2 साल तो कोविड के ही लंघ गए, तो मैं इंडिया गई में 4 साल हो गए, तो इस करके भी थोड़ा। बट फिर मैं सोचा आँदी हुई ने हुण नगर कीर्तन हैगा आ, मुड़ के जाके आँदे साल नूं आउणा आ। जिवें एक सूट के बहाने करके अपना सारा जिहड़ा हैगा आ दिन खराब करा जां इंजॉय ना करा, वह भी कोई चंगी गल नहीं हैगी। सो मैं डिसाइड किया जो भी मैनू मिलेगा मैं पा लेना आ, कोई चक्कर नहीं हैगा, कोई टेंशन नहीं हैगी। तो मैं भी नगर कीर्तन से जाऊँगी सारिया के नाल, पहला मैं कह के आई सी भी मैं नहीं जाना हैगा, तो ये काम करना आ। तो उत्थे जाके मैं तुहानूं दिखाऊंगी कि असीं की देखदे आ, किदां रौनक मेला हैगा आ। तो मैं बहुत ज़्यादा एक्साइटिड हाँ, जिहदे करके मेरा ज़्यादा जाण नूं भी जी करदा क्योंकि महताब का पहला नगर कीर्तन आ, महताब का कोई पहला इदां दा हैगा आ फैसटिवल आ जिहड़ा वो जाणा आ। तो मैनूं इस गल की बहुत खुशी है क्योंकि जब का महताब होया कोविड करके कुछ नहीं कर होया। सो हुण मैं देखदी हाँ रस्ते दे विच मैं कितें रुक के महताब लई कुछ लैणा आ पहला, तो क्योंकि मैनूं पता नहीं उहदे जे की पाउणा आ, मैं क्या सेफ साइड लई कुछ लै भी लवां, जे मैनूं कुछ होर ना चंगा लगा तो उह पा दूंगी। तो उस तो बाद मैं अपना ब्रेकफास्ट करन तो बाद मैं जाती हाँ सीधी घर, तो फिर होंगी हाँ रेडी, तो मैं तुहानूं मिलदी हाँ थोड़ी देर में। ओके जी, ठीक है जी, बाय। बाय द वे प्रीमा दी जाण तो पहला मैं तुहानूं दिखा दिंदी हाँ कि मैं जिहड़ा अज मेकअप कीता आ, जिहड़ा मैं एक फाउंडेशन लिया मैनूं इन्ना ज़्यादा पसंद आया, ये हैगा आ इहदी फिनिशिंग इन्नी वधिया आ, तो बिल्कुल थोड़ा जिहा चाहीदा। मैं लास्ट ब्लॉग दे विच तुसीं मे भी देखिया होगा कि मैं सिफोरा गई सी, तो उत्थों मैं 2-3 फाउंडेशन लैके आई सी, एक मैं ड्योर का लैके आई सी, सॉरी एक ड्योर का लैके आई सी, हाँ जी बैकस्टेज, उस तो बाद एक मैं शनैल का लैके आई सी, तो एक जिहड़ा मैं नार्स का जिहड़ा ऑलरेडी यूज़ किया हो बट चेंज हो गया वो लैके आई सी। बट उस तो इलावा मैं एक ड्योर का होर एक सैंपल लैके आई सी, फोरएवर ड्योर का, जो कि मेरी शेड सी 3WP, तो वो वाली मैं शेड लैके आई सी। वो इन्ना ज़्यादा वधिया फाउंडेशन आ कि मेरा फेस इन्ना ज़्यादा सोहना लगता पाया जो मैं वीडियो दे विच देखती हाँ। तो ये वाला फाउंडेशन जिहड़ा हैगा मैं अपने लिए नैक्सट परचेज करूँगी जो भी मैं दोबारा सिफोरा गई जां मे बी ऑनलाइन ऑर्डर करा, फिलहाल नहीं।
ਤੇ ਸੋ ਇਹ ਹੈਗਾ ਮੇਰਾ ਦਿਨ ਦਾ ਬਾਕੀ ਦੇਖਦੇ ਆ ਘਰ ਜਾ ਕੇ ਕੀ ਬਣਦਾ ਆ ਕੀ ਆਪਾਂ ਕਰਦੇ ਆ ਸੋ ਤੁਸੀਂ ਬਣੇ ਰਹੋ ਇਸ ਵਲੌਗ ਦੇ ਨਾਲ ਤੇ ਪਲੀਜ਼ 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 ਜੇ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ ਹੁਣ ਮੈਂ ਰੈਗੂਲਰ ਆਪਣੇ ਵਲੌਗ ਲੈ ਕੇ ਆਇਆ ਕਰੂੰਗੀ ਤੇ ਹੋਰ ਵੀ ਜੋ ਮੈਂ ਆਪਣੀ ਲਾਈਫ ਦੇ ਵਿੱਚ ਕਰਦੀ ਹਾਂ ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਿਆ ਕਰੂੰਗੀ ਸੋ ਮਿਲਦੇ ਹਾਂ ਹੁਣ ਥੋੜ੍ਹੀ ਦੇਰ ਵਿੱਚ ਓਕੇ ਨਾਲੇ ਮੈਨੂੰ ਕਮੈਂਟ ਕਰਕੇ ਜੇ ਤੁਸੀਂ ਕੁੜੀਆਂ ਆ ਮੁੰਡੇ ਆਫਕੋਰਸ ਨੋ ਜੇ ਤੁਸੀਂ ਕੁੜੀਆਂ ਤਾਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਫਾਊਂਡੇਸ਼ਨ ਲੱਗਾ ਕਿੱਦਾਂ ਦਾ ਲੱਗ ਰਿਹਾ ਮੈਂ ਵੀ ਤੁਹਾਨੂੰ ਥੋੜ੍ਹਾ ਦੇਖਦਾ ਹੋਊਗਾ ਪਰ ਮੈਨੂੰ ਆਪਣਾ ਫੇਸ ਅੱਜ ਬਹੁਤ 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 ਜ਼ਿਆਦਾ ਸੋਹਣਾ ਲੱਗ ਰਿਹਾ ਆ ਸੋ ਮੈਂ ਬਹੁਤ ਜ਼ਿਆਦਾ ਐਕਸਾਈਟਿਡ ਹਾਂ ਮੈਂ ਘਰ ਜਾ ਕੇ ਮੇਕਅਪ ਕਰਨਾ ਆ ਸੂਟ ਤਾਂ ਚੱਲ ਜਿਹੜਾ ਹੋਇਆ ਉਹੀ ਪਾ ਲੈਣਾ ਮੈਨੂੰ ਕੋਈ ਇੰਨਾ ਨਹੀਂ ਹੈਗਾ ਮੇਕਅਪ ਕਰਨਾ ਆ ਚੰਗੇ ਤਰੀਕੇ ਨਾਲ ਡਰੈਸਅਪ ਹੋਣਾ ਆ ਸੋ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਨਗਰ ਕੀਰਤਨ ਤੇ ਸਾਰਿਆਂ ਦੇ ਨਾਲ ਵੈਰੀ ਐਕਸਾਈਟਿਡ ਚਲੋ ਜੀ ਹੁਣ ਮੈਂ ਤੁਹਾਨੂੰ ਮਿਲਦੀ ਹਾਂ ਮਾਰਕੀਟ ਦੇ ਵਿੱਚ ਜਾ ਕੇ ਅਤੇ ਉੱਥੇ ਮੈਂ ਆਪਣਾ ਬ੍ਰੇਕਫਾਸਟ ਕਰੂੰਗੀ ਤਾਂ ਆਪਾਂ ਥੋੜ੍ਹੀ ਜਿਹੀ ਸ਼ੋਪਿੰਗ ਕਰਾਂਗੇ ਉਸ ਤੋਂ ਬਾਅਦ ਆਪਾਂ ਜਾਂਦੇ ਹਾਂ ਘਰ ਓਕੇ ਜੀ ਤਾਂ ਹੁਣ ਮੈਂ ਆ ਗਈ ਹਾਂ ਸ਼ੋਪਿੰਗ ਸੈਂਟਰ ਅਤੇ ਜਿਹੜਾ ਸ਼ੋਪਿੰਗ ਸੈਂਟਰ ਆ ਉਹ 10 ਵਜੇ ਖੁੱਲ੍ਹਣਾ ਅਤੇ ਹੁਣ ਹੋਇਆ ਆ ਟਾਈਮ 9:30 ਦਾ ਅਤੇ ਜਦ ਤੱਕ ਮੈਂ ਕੌਫੀ ਵਗੈਰਾ ਪੀਂਦੀ ਹਾਂ ਥੋੜ੍ਹਾ ਜਿਹਾ ਰਿਲੈਕਸ ਕਰਦੀ ਹਾਂ ਅਤੇ ਉਸ ਤੋਂ ਬਾਅਦ ਫਿਰ ਮੈਂ ਜੋ ਲੈਣਾ ਆ ਕੁਛ ਜ਼ਿਆਦਾ ਮੈਂ ਘੁੰਮਣਾ ਨਹੀਂ ਹੈਗਾ ਕਿਉਂਕਿ ਜਿਸ ਤਰ੍ਹਾਂ ਕਿ ਮੈਂ ਪਹਿਲਾਂ ਦੱਸਿਆ ਕਿ ਨਗਰ ਕੀਰਤਨ 'ਤੇ ਜਾਣਾ ਆ ਅਤੇ ਮੈਂ ਲੇਟ ਨਹੀਂ ਹੋਣਾ ਚਾਹੁੰਦੀ ਅਤੇ ਇਸ ਕਰਕੇ ਮੈਂ ਹੁਣ ਥੋੜ੍ਹਾ ਜਿਹਾ ਕਰਕੇ ਸਭ ਤੋਂ ਪਹਿਲਾਂ ਜਾਂਦੀ ਹਾਂ ਵਾਸ਼ਰੂਮ ਵਾਹ ਇੱਥੇ ਲਾਈਟ ਕਿੰਨੀਆਂ ਸੋਹਣੀਆਂ ਇਹ ਅੱਜ ਮੈਨੂੰ ਪਤਾ ਨਹੀਂ ਕੀ ਗੱਲ ਹੈ ਮੈਨੂੰ ਆਪਣਾ ਮੇਕਅਪ ਇੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਨਾ ਬੇਸ ਆਪਣਾ ਮੈਨੂੰ ਬਾਕੀ ਇੱਦਾਂ ਵੀ ਲੱਗਦਾ ਕਿ ਮੈਂ ਕਾਫੀ ਟਾਈਮ ਤੋਂ ਬਾਅਦ ਕਾਫੀ ਟਾਈਮ ਤੋਂ ਨਹੀਂ ਥੋੜ੍ਹਾ ਟਾਈਮ ਹੋ ਗਿਆ ਉੱਦਾਂ ਮੈਂ ਲੇਟ ਕੀਤਾ ਹੈ ਹੁਣ ਆਪਣਾ ਬੇਸ ਚੇਂਜ ਜਿਹੜਾ ਮੇਰਾ ਨੋਰਮਲ ਨੈਚੁਰਲੀ ਮੈਂ ਜਿਹੜਾ ਕਰਦੀ ਹਾਂ ਆਲਵੇਜ਼ ਉਹ ਨਾਰਸ ਦਾ ਫਾਊਂਡੇਸ਼ਨ ਯੂਜ਼ ਕਰਦੀ ਹਾਂ ਬਟ ਇਹ ਡਿਓਰ ਦਾ ਆ ਆਈ ਥਿੰਕ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਾ ਬਟ ਮੈਂ ਜਿਹੜੇ ਦੂਸਰੇ ਹੋਰ ਆ ਜਿਹੜਾ ਬੈਕ ਸਟੇਜ ਆ ਤਾਂ ਇੱਕ ਜਿਹੜਾ ਮੈਂ ਸ਼ਨੈਲ ਦਾ ਲਿਆ ਉਹ ਮੈਂ ਟਰਾਈ ਨਹੀਂ ਕੀਤੇ ਹੈਗੇ ਸੋ ਮੇ ਬੀ ਉਹ ਇੱਕ ਤੋਂ ਵੀ ਵਧੀਆ ਹੋਣ ਜਾਂ ਕਿੱਦਾਂ ਬਟ ਇਹ ਵਾਲੇ ਦੀ ਫਿਨਿਸ਼ਿੰਗ ਬਹੁਤ ਵਧੀਆ ਅਤੇ ਬਿਲਕੁਲ ਮਾੜੇ ਜਿਹੇ ਦੇ ਨਾਲ ਤੁਹਾਡਾ ਜਿਹੜਾ ਸਾਰਾ ਫੇਸ ਆ ਕਵਰ ਹੋ ਜਾਂਦਾ ਆ ਅਤੇ ਸੋ ਹੁਣ ਮੈਂ ਵਾਸ਼ਰੂਮ ਜਾਵਾਂ ਫਰੈਸ਼ ਅਪ ਹੋਵਾਂ ਉਸ ਤੋਂ ਬਾਅਦ ਮੈਂ ਕਰਦੀ ਹਾਂ ਆਪਣਾ ਬ੍ਰੇਕਫਾਸਟ ਓਕੇ ਜੀ ਤਾਂ ਮੈਂ ਹੁਣ ਡਨ ਕੀਤਾ ਸ਼ੋਪਿੰਗ ਦੇ ਨਾਲ ਪਰ ਸ਼ੋਪਿੰਗ ਕੁਛ ਖਾਸ ਨਹੀਂ ਹੋਈ ਹੈ ਕਿ ਮੁੰਡਿਆਂ ਵਾਸਤੇ ਕੁਛ ਵੀ ਲੈਣ ਜਾਓ ਕੁਛ ਨਹੀਂ ਮਿਲਦਾ ਹੈਗਾ ਮਾਰਕੀਟ ਦੇ ਵਿੱਚ ਅਤੇ ਪਰ ਫਿਰ ਵੀ ਮੈਂ ਥੋੜ੍ਹਾ ਬਹੁਤਾ ਲਿਆ ਆ ਮਹਿਤਾਬ ਵਾਸਤੇ ਨਹੀਂ ਥੋੜ੍ਹੇ ਜਿਹੇ ਗਿਫਟ ਲੈਣੇ ਸੀਗੇ ਉਹਦੇ ਕਰਕੇ ਅਤੇ ਇਸ ਲਈ ਮੈਂ ਬੇਬੀ ਗਰਲ ਵਾਸਤੇ ਸ਼ੋਪਿੰਗ ਕਰ ਲਈ ਥੋੜ੍ਹੀ ਜਿਹੀ ਜੋ ਕਿ ਬਹੁਤ ਕਿਊਟ ਕਿਊਟ ਜਿਹੀਆਂ ਚੀਜ਼ਾਂ ਆ ਬਟ ਮੈਂ ਤੁਹਾਨੂੰ ਦਿਖਾ ਨਹੀਂ ਸਕਦੀ ਹੈਗੀ ਮੈਂ ਵੀ ਬਾਅਦ 'ਚੋਂ ਦਿਖਾਊਂਗੀ ਅਤੇ ਹੁਣ ਮੈਨੂੰ ਹੈਗਾ ਆ ਕਿ 10:30 ਹੋ ਗਿਆ ਬਸ ਹੁਣ ਮੈਂ ਛੇਤੀ ਤੋਂ ਛੇਤੀ ਘਰ ਪਹੁੰਚ ਜਾਵਾਂ ਨਹੀਂ ਮਿਲਿਆ ਕੋਈ ਗੱਲ ਨਹੀਂ ਫਿਰ ਦੇਖ ਲੂੰਗੀ ਨੈਕਸਟ ਟਾਈਮ ਮਹਿਤਾਬ ਦੇ ਲਈ ਜੋ ਵੀ ਹੈਗਾ ਹੁਣ ਅਤੇ ਹੁਣ ਮੈਂ ਛੇਤੀ ਛੇਤੀ ਚੱਲਦੀ ਹਾਂ ਕਿਉਂਕਿ ਫਿਰ ਮੈਂ ਜਾ ਕੇ ਰੈਡੀ ਵੀ ਹੋਣਾ ਆ ਅਤੇ ਮੈਨੂੰ ਲੱਗਦਾ ਇੱਕ ਹੋਰ ਵੀ ਕੰਮ ਹੈਗਾ ਘਰ ਜਾ ਕੇ ਕਰਨ ਨੂੰ ਜੋ ਕਿ ਮੈਂ ਤੁਹਾਨੂੰ ਬਾਅਦ ਵਿੱਚ ਦੱਸਦੀ ਹਾਂ ਫਿਲਹਾਲ ਅਸੀਂ ਇੱਥੋਂ ਨਿਕਲੀਏ ਛੇਤੀ ਛੇਤੀ ਘਰ ਜਾਈਏ ਪਰ ਹੁਣ ਮੈਨੂੰ ਨੀਂਦ ਵੀ ਬਹੁਤ ਜ਼ਿਆਦਾ ਆ ਰਹੀ ਹੈ ਕਿਉਂਕਿ ਮੈਂ 3 ਵਜੇ ਦੀ ਸਵੇਰ ਦੀ ਉੱਠੀ ਹੋਈ ਹਾਂ ਪਰ ਨਗਰ ਕੀਰਤਨ 'ਤੇ ਵੀ ਜਾਣ ਦਾ ਦਿਲ ਵੀ ਕਰਦਾ ਆ ਅਤੇ ਥੋੜ੍ਹਾ ਇੱਦਾਂ ਵੀ ਲੱਗਦਾ ਆ ਕਿ ਸ਼ਾਇਦ ਨਹੀਂ ਜਾਵਾਂ ਬਾਕੀ ਮੌਸਮ ਵੀ ਥੋੜ੍ਹਾ ਜਿਹਾ ਹੋ ਰਿਹਾ ਖਰਾਬ ਬਾਕੀ ਦੇਖਦੇ ਹਾਂ ਫਿਲਹਾਲ ਘਰ ਜਾਂਦੇ ਹਾਂ ਘਰ ਪਹੁੰਚਦੇ ਹਾਂ ਫਿਰ ਦੇਖਦੇ ਹਾਂ ਕੀ ਅੱਗੇ ਦੀ ਤਿਆਰੀ ਹੁੰਦੀ ਆ ਸਲਾਹ ਬਣਦੀ ਆ ਓ ਹੈਲੋ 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 ਆ ਦੇਖੋ ਜੀ ਮੇਰੇ ਸਰਦਾਰ ਜੀ ਅੱਜ ਮੇਰੇ ਹਿਸਾਬ ਨਾਲ ਮੈਂ ਤੁਹਾਨੂੰ 3 ਸਾਲਾਂ ਬਾਅਦ 4 ਸਾਲਾਂ ਬਾਅਦ ਪੱਗ 'ਚ ਦੇਖਿਆ ਪਹਿਲੀ ਵਾਰੀ ਕੋਵਿਡ ਨੇ ਸਾਰਾ ਕੁਛ ਹੀ ਚੇਂਜ ਕਰਤਾ ਅਤੇ ਮਹਿਤਾਬ ਨੇ ਆਪਣੇ ਪਾਪਾ ਨੂੰ ਪਹਿਲੀ ਵਾਰੀ ਦੇਖਿਆ ਨਾ ਪੱਗ ਬੰਨੀ 'ਚ ਹਨਾ ਮਹਿਤਾਬ ਪਾਪਾ ਕਿੱਦਾਂ ਦੇ ਲੱਗਦੇ ਸੋਹਣੇ ਲੱਗਦੇ ਆ ਨਹੀਂ ਤੈਨੂੰ ਸਾਡੀ ਵੀਡੀਓ ਸੋਹਣੀ ਲੱਗਦੀ ਗਾਰਦਾ ਲੈਣ ਵਾਲੀ ਪੁੱਤ ਮਹਿਤਾਬ ਨੂੰ ਬਹੁਤ ਸੋਹਣੀ ਲੱਗੀ ਓਕੇ ਜੀ ਤੇ ਮੈਂ ਇੰਨੀ ਜਲਦੀ ਅੱਜ ਪਹਿਲੀ ਵਾਰੀ ਇੰਨੀ ਜਲਦੀ ਰੈਡੀ ਹੋਈ ਆ ਨਾ ਤੇ ਫੇਰ ਲੇਟ ਕਿਹੜੀ ਗੱਲ ਨਾਲ ਤੁਹਾਡੇ ਨਾਲ ਮੈਂ ਉੱਥੋਂ ਆ ਕੇ ਵੀ ਦੇਖ ਲਓ ਮੈਂ 3 ਵਜੇ ਦੀ ਉੱਠੀ ਹੋਈ ਸੀਗੀ 2:45 ਦੀ ਉਸ ਤੋਂ ਬਾਅਦ ਵੀ ਮੈਂ ਸਾਰਾ ਕੁਛ ਕਰ ਲਿਆ ਇਹ ਜਦੋਂ ਮੈਂ ਘਰ ਆਈ ਬਸ ਇੱਦਾਂ ਹੀ ਸੀ ਇਹ ਤਾਂ ਚਲੋ ਬਾਹਰ ਗਏ ਹੋਏ ਸੀਗੇ ਪਰ ਫਿਰ ਵੀ ਪਰ ਕੰਪਲੀਮੈਂਟ ਤੁਸੀਂ ਪੱਗ ਬਹੁਤ ਜਲਦੀ ਬੰਨੀ ਆ ਤੇ ਬਹੁਤ ਸੋਹਣੀ ਲੱਗਦੀ ਆ ਤੇ ਮੈਂ ਪਾਇਆ ਸੂਟ ਤੇ ਆ ਜਵੈਲਰੀ ਕਰਕੇ ਮੈਂ ਚੱਲੀ ਹਾਂ ਨਗਰ ਕੀਰਤਨ ਤੇ ਮੈਨੂੰ ਲੱਗਦਾ ਮੈਨੂੰ ਸੀ ਅਸਲ ਇਹੀ ਪਾ ਲੂੰਗੀ ਜੇ ਇਹ ਸੂਟ ਪਾਉਂਗੀ ਤਾਂ ਸੋ ਅਸੀਂ ਹੋ ਗਏ ਆ ਲੇਟ ਉਹਦਾ ਤਾਂ 1 ਵੱਜ ਗਿਆ ਪਰ ਚਲੋ ਫਿਰ ਵੀ ਤਾਂ ਪਰ ਹੁਣ ਇਹਨੂੰ ਭੁੱਖ ਬਹੁਤ ਲੱਗੀ ਆ ਪਰ ਅੱਜ ਵਾਸਤੇ ਜਿਹੜਾ ਹੈਗਾ ਕਿ ਮੈਂ ਹੈਲਦੀ ਫੂਡ ਖਾਣਾ ਉਹ ਮੈਨੂੰ ਥੋੜ੍ਹਾ ਜਿਹਾ ਨਹੀਂ ਖਾ ਸਕਦੀ ਅਵੋਇਡ ਤਾਂ ਚਲੋ ਕੀ ਕਰਨਾ ਆ ਨਹੀਂ ਖਾ ਸਕਦੀ ਜੇ ਤਾਂ ਕੜੀ ਚੌਲ ਮਿਲ ਗਏ ਤਾਂ ਉਹ ਖਾ ਲੂੰਗੀ ਨਹੀਂ ਤਾਂ ਥੋੜ੍ਹਾ ਬਹੁਤਾ ਮੈਨੂੰ ਤਲਿਆ ਤੁਲਿਆ ਵੀ ਅੱਜ ਖਾਣਾ ਹੀ ਪੈਣਾ ਆ ਕੀ ਕਰ ਸਕਦੇ ਹਾਂ ਹਨਾ ਗੁਰਮਨ ਤੇ ਅਸੀਂ ਇਸ ਕਾਰ ਦੇ ਵਿੱਚ ਆ ਮੰਮੀ ਪਾਪਾ ਤੇ ਦੂਜੇ ਮੰਮੀ ਨਿਆਣਿਆਂ ਦੀ ਨਾਨੀ ਅੰਮਾ ਤੇ ਦਾਦੀ ਅੰਮਾ ਇੱਕ ਗੱਡੀ ਦੇ ਵਿੱਚ ਆ ਇਸ ਕਰਕੇ ਅਸੀਂ ਜਾ ਰਹੇ ਹਾਂ
ਤੇ ਤਾਂ ਤੁਸੀਂ ਦੱਸੋ ਤੁਹਾਨੂੰ ਮੇਰਾ ਮੇਕਅਪ ਕਿਦਾਂ ਦਾ ਲੱਗਾ? ਪਰ ਮੇਰਾ ਇਦਾਂ ਜ਼ਿਆਦਾ ਏਜ ਦੇ ਨਹੀਂ ਲੱਗਦੀ ਅੱਜ। ਨਹੀਂ ਸਿੱਧਣੀ ਹੈ ਕਿ ਉਹ ਨਹੀਂ ਲੱਗਣੀ। ਸਿੱਧਣੀ ਕੀ ਆ ਕੋ ਨਹੀਂ ਲੱਗਦੀ ਕਹਿ ਲੈ ਨਹੀਂ ਲੱਗਦੀ। ओके हुण असीं उत्थे जा के मिलदे आ। पता नहीं मैं तो किन्नी वीडियो बननी किन्नी नहीं क्योंकि मैं थोड़ी अजे नर्वस हो जांदी आ, पर मैं कोशिश कर रही हां अपनी आदत नूं चेंज करां। अज मैं इत्थे एक संस्था बारे दसना चाहुंदी हाँ जिसका नाम हैगा आ हैंड टू हैंड। इस संस्था इटली दे विच चलाई जांदी आ। इस संस्था दे विच असी उन्हां परिवारां दी हैल्प करदे हाँ जिन्हां दी इत्थे इटली दे विच किसी जी दी डैथ हो जांदी है, उन्हां दी डैड बॉडी इंडिया लैके जाण लई जां फिर इत्थे ही उन्हां दा संस्कार करन दे लई पैसे इकट्ठे करके उन्हां दी हैल्प कीती जांदी आ। सो मेरी सारयां नूं हत्थ जोड़ के बेनती है कि तुसीं वध तों वध इस संस्था नाल जुड़ो ते असीं तां कि असीं किसी परिवार दी किसी उस बिछड़ी रूह दी मदद कर सकीए। तो ये बारे जो भी डिटेल्स हैगियां तुहानूं थल्ले डिस्क्रिप्शन बॉक्स दे विच मिल जूगियां ते तुसीं इन्हां नूं कॉन्टैक्ट कर सकते हैं। तो उस तो बाद जो तुसीं सीधे त्रिंता दा दुमांदा करते हैं चिंपे पर मीला दे जिहड़े हुंदे आ ਉਹ ਆਪਣਾ ਕੰਟਰੀਬਿਊਟਰ ਜਿਹੜਾ ਹੈਗਾ ਆ ਤੁਸੀਂ ਇਸ ਸੰਸਥਾ ਦੇ ਨਾਮ ਲਿਖਾ ਸਕਦੇ ਆ। ਅਤੇ ਬਾਕੀ ਸਾਰੀਆਂ ਡਿਟੇਲਸ ਤੁਸੀਂ ਆਪਣੇ ਕਾਫ ਨੂੰ ਜਿੱਥੋਂ ਤੁਸੀਂ ਆਪਣਾ ਸਿੱਧੇ ਤਰਿੰਦਾ ਬਣਾਉਂਦੇ ਹੋ ਉਹਨਾਂ ਨੂੰ ਪੁੱਛ ਸਕਦੇ ਆ। ਥੈਂਕ ਯੂ ਸੋ ਮੱਚ। ਸਾਡਾ ਹੋ ਗਿਆ ਨਗਰ ਕੀਰਤਨ ਡਨ। ਮੱਥਾ ਵੀ ਨਹੀਂ ਸਾਡੇ ਤੋਂ ਠੀਕ ਹੋਇਆ ਕਿਉਂਕਿ ਅਜੇ ਤੱਕ ਬਾਬਾ ਜੀ ਨੂੰ ਲੈ ਕੇ ਆਏ ਨਹੀਂ ਸੀਗੇ, ਪਰ ਪ੍ਰੋਬਲਮ ਹੋਈ ਕਿ ਮਹਿਤਾਬ ਸਾਹਿਬ ਜੀ ਬਸ ਤੰਗ ਕਰਨ ਲੱਗ ਪਏ। ਆਪਾਂ ਆਹ ਲੈ ਲਈ, ਆਪਾਂ ਭਾਂ ਲੈ ਲਿਆ ਅਤੇ ਆਪਾਂ ਹੁਣ ਇਹਨੂੰ ਲੈ ਕੇ ਬਿਲਕੁਲ ਘਰ ਜਾਣਾ ਸੀਗਾ। ਅਤੇ ਜਤਿੰਦਰ ਵੀ ਨਾਲ ਹੀ ਆ ਗਏ ਵਾਪਸ, ਅਤੇ ਮੰਮੀ ਗੁਰਮਨ ਅਤੇ ਮੰਮੀ ਪਾਪਾ ਉਹ ਉੱਥੇ ਹੀ ਆ, ਉਹ ਐਂਡ ਵਿੱਚ ਬਾਅਦ ਵਿੱਚ ਚੜ ਗਏ ਲਾਸਟ ਵਿੱਚ। ਅਤੇ ਵਧੀਆ ਸੀ ਸਾਰਾ ਕੁਛ, ਪਰ ਮੈਂ ਖਾਧਾ ਵੀ, ਇਹ ਨਹੀਂ ਕਹਿੰਦੀ ਕਿ ਨਹੀਂ ਖਾਧਾ, ਪਰ ਮੈਨੂੰ ਅਜੇ ਵੀ ਭੁੱਖ ਲੱਗੀ ਆ। ਚਾਹ ਪੀਣੀ ਆ ਜ਼ਿਆਦਾ ਤਾਂ ਸਭ ਤੋਂ ਪਹਿਲਾਂ ਘਰ ਜਾ ਕੇ ਚਾਹ ਕਰਦੀ ਰਹੀ, ਉੱਥੇ ਪੀਤੀ ਨਹੀਂ। ਕੜੀ ਚੌਲ ਵੀ ਨਹੀਂ ਖਾਧੇ ਜਿਹੜੇ ਮੈਂ ਕਹਿੰਦੀ ਸੀ ਮੈਂ ਖਾਣੇ ਆ। ਸੋ ਹੁਣ ਮਹਿਤਾਬ ਠੀਕ ਆ, ਹੁਣ ਜੀਬਾਂ ਕੱਢਦਾ। ਕੀ ਹੋਇਆ ਸੀ ਤੈਨੂੰ ਉੱਥੇ? ਇੱਦਾਂ ਰਿਹਾ ਜੀ, ਨਗਰ ਕੀਰਤਨ ਬਹੁਤ ਵਧੀਆ, ਇੱਥੇ ਅਸੀਂ ਹਰ ਸਾਲ ਆਈਦਾ ਆ, ਪਰ ਹੁਣ 2-3 ਸਾਲ ਹੋ ਗਏ ਹੋਇਆ ਨਹੀਂ ਸੀਗਾ। ਅਤੇ ਅੱਜ ਸਾਰਾ ਕੁਛ ਦੇਖ ਕੇ ਇੱਦਾਂ ਲੱਗਦਾ ਸੀ ਹਾਏ ਪਤਾ ਨਹੀਂ ਕਿੱਥੇ ਆ ਗਿਆ, ਕਿਉਂਕਿ 2-3 ਸਾਲ ਹੋ ਗਿਆ ਆਪਾਂ ਘਰੇ ਹੀ ਹਾਂ ਲਗਾਤਾਰ ਹੀ। ਮੈਂ ਤਾਂ ਆਈ ਥਿੰਕ ਮਹਿਤਾਬ ਤੋਂ ਪਹਿਲਾਂ ਵੀ ਨਹੀਂ ਸੀ ਆਈ, ਹੈ ਨਾ ਜਤਿੰਦਰ? ਨਹੀਂ ਆਈ ਸੀ ਨਾ ਮੈਂ ਉਸ ਸਾਲ, ਨਹੀਂ ਆਈ ਸੀ। ਉਸ ਤੋਂ ਬਾਅਦ ਮਹਿਤਾਬ ਜਦੋਂ ਹੋਇਆ ਉਸ ਤੋਂ ਬਾਅਦ ਹੀ ਕੋਵਿਡ ਸ਼ੁਰੂ ਹੋ ਗਿਆ, ਇਸ ਕਰਕੇ ਮੈਂ ਤਾਂ ਬਿਲਕੁਲ ਵੀ ਨਹੀਂ ਆਈ ਹੈਗੀ। ਸੋ ਅੱਜ ਬਹੁਤ ਵਧੀਆ ਰਿਹਾ, ਇਸੇ ਕਰਕੇ ਵੀ ਆਈ ਸੀ ਕਿਉਂਕਿ ਅੱਜ ਮੇਰੇ ਮਹਿਤਾਬ ਦਾ ਪਹਿਲਾ ਨਗਰ ਕੀਰਤਨ ਸੀ, ਹੈ ਨਾ ਉਹ ਵੀ ਮੇਰੇ ਪੁੱਤ ਨੇ ਕਿਹੜਾ ਖਾਣਾ ਲਿਆ? ਤੈਨੂੰ ਪਿਆਸਿਆ ਹੈ? ਮਹਿਤਾਬ ਨੇ ਇਹ ਵਾਲਾ ਲਿਆ ਤਾਂ ਮੈਨੂੰ ਬੜਾ ਚਾਅ ਸੀ, ਮੈਂ ਮਹਿਤਾਬ ਨੇ ਲੈ ਕੇ ਤਾਂ ਗੁਰਮਨ ਨੂੰ ਚੂੜੀਆਂ ਲੈ ਕੇ ਦਿੱਤੀਆਂ, ਜੁੱਤੀ ਲੈ ਕੇ ਦਿੱਤੀ ਜਤਿੰਦਰ, ਪੰਜਾਬੀ ਜੁੱਤੀ ਲਈ ਮੈਂ ਉਹ ਲਈ। ਅਤੇ ਬਹੁਤ ਵਧੀਆ ਲੱਗਾ ਸਾਰਾ ਕੁਛ। ਅਤੇ ਦੈਟਸ ਇਟ, ਇਹ ਸੀਗਾ ਮੇਰਾ ਅੱਜ ਦਾ ਦਿਨ। ਉਮੀਦ ਕਰਦੀ ਹਾਂ ਕਿ ਤੁਹਾਨੂੰ ਪਸੰਦ ਆਇਆ ਹੋਊਗਾ, ਅਤੇ ਜੇ ਨਹੀਂ ਪਸੰਦ ਆਇਆ ਤਾਂ ਦੁਬਾਰਾ ਜਾ ਕੇ ਦੇਖਿਓ, ਕੁਛ ਨਾ ਕੁਛ ਤਾਂ ਪਸੰਦ ਆਊਗਾ ਹੀ ਜੇ ਸਾਰੀ ਵੀਡੀਓ ਨਹੀਂ ਆਊਗੀ ਤਾਂ। ਜੇ ਅਜੇ ਵੀ ਨਹੀਂ ਆਈ ਫਿਰ ਨੈਕਸਟ ਵੀਡੀਓ ਦੇਖਿਓ, ਉਹ ਪਸੰਦ ਆਊਗੀ। ਸੋ ਮੈਂ ਮਿਲਦੀ ਹਾਂ ਤੁਹਾਨੂੰ ਮੇਰੀ ਨੈਕਸਟ ਵੀਡੀਓ ਦੇ ਵਿੱਚ। ਟਿਲ ਦੈਨ ਟੇਕ ਕੇਅਰ, ਬਾਏ। ਮੈਂ ਤਾਂ ਬਾਏ ਕਰ ਦਿਉ ਪਾਪਾ, ਤੁਸੀਂ ਬਾਏ ਕਰ ਦਿਉ, ਬਾਏ।